एकोंकार सतनाम कर्ता पुरख निरपौ निर्वैर अकाल मूरत अजूनी सैभं गुर प्रसाद। कोट कर्म करे हों तारे श्रम पावे सगले बिरथारे। अनेक तपस्या करे अहंकारो नरक सुरग फिर फिर अवतारो। अनेक जतन करे आत्म नहीं द्रवे हर दरगह को कैसे गवे। आपस को जो भला कहावे तिसे पलाई निकट नावे। सर्ब की रेन जाका मन होए कहो नानक ताकि निर्मल सोए। वाहिगुरु जी का खालसा, वाहिगुरु जी की फतेह। सतगुरु जी दे साजे निवाजे दर्शक सजनों, आप सब दे सहयोग ते गुरु पातशाह दी बख्शां नाल श्री सुखमनी साहब जी की पवित्र बाणी दी विचार चल रही है। असी बारहवीं अष्टपदी दी विचार कर रहे हाँ। अज तीसरे पद की विचार प्रस्तुत है आपकी सेवा विच। ए सारी ही अष्टपदी होमे ते नाम दी तुलना कर रही है। दोहां दा ही कलैश है संसार विच। मनुख संसार विच आ के जो भी परमेश्वर वाहिगुरु अकाल पुरख दियां दातां प्राप्त करता है उन्हां नाल इतना वधेरे जुड़ जांदा कि महाराज दे ही कथन अनुसार दात प्यारी विसरिया दातार कि देण वाला मालक भुल जांदा ते दात संसार दियां प्राप्तियां नूं मनुख उन्हां उत्ते फिर माण हंकार करन लग जांदा ते फिर वो दातार परमेश्वर तों दूर हुंदा हुंदा अखीर गुरबाणी दे कथन अनुसार 84 लाख गेड़े विच पै जांदा। तो बहुत वड्डी मूल समस्या ये मनुख दी होमे है और इसनों कैवें दूर करिए। सब तो पहली गल यो है धर्म की अध्यात्म की नाम की। तो सतगुरु इसे प्रथा सानू उपदेश दे रहे हैं। कोट कर्म करै हो तारे श्रम पावै सगले बिरथारे। मनुख धर्म के नाम उत्ते जो कुछ भी करता है वह बहुता कुछ बार मुखी ही है। धर्म का संबंध तो साड़ी आत्मा नाल है, साड़े मन नाल है, साड़े अंदरले जीवन नाल है। पर अक्सर धर्म का जो रूप है असी वह बार मुखी ही वेखते हाँ। तो बार मुखी जो भी धर्म के नाम से कर्म किए जाते हैं मकैनिकल वो एक तरह का कर्मकांड ही बन जाते हैं। फिर उसे नूं मनुख मुड़ मुड़ के करता रहिंदा। बाणी कहिंदी है भी जे सप किधरे खुड विच वड़ गया तुसी सब तो डरदे पे हो, तुसी जाके खुड नूं उपरों कुटन लग जांदे हो ते की सप मरेगा, मरमी मारी सांप ना मुआ। तो बारमुखी कर्मकांड वो सप दी खुड नूं कुटन वर्गे ही हन। उन्हां दा कोई लाभ नहीं है क्योंकि अंदरों तां जो होमे का सप है वह नहीं मरिया। अंदरों मन उस तरह का हंकारी है, ऐबी है, बैली है, पापी है। तो बाहरों असी दिखावे दे कर्मकांड करी जाने हैं। तो इस तरह नाल करोड़ों भी कर्म मनुख करता रहे और उन्होंने कर्मों नाल उहदा हंकार वधदा जाए, कितनी मेहनत पिया करे पर वह सारे कुछ सारा बिरथा ही चला जाता। महाराज गुरु तेग बहादुर पातशाह का फरमान है तीर्थ बरते अरदान करो मन में तरै गुमान। नानक नेह फल जात तहें जो कुंचर इसनान। मनुख भावें तीर्थां दी यात्रा पिया करे, वर्त पिया रखे, दान पुन पिया करे पर नाल नाल अपना हंकार भी रखे भई असी बड़े दानी हाँ, बड़े तीर्थ यात्री हाँ। वह सारे का सारा इंज ही है जिस तरह हाथी का इशनान। हाथी इशनान करके आया तो बाहर आ के फिर मिट्टी विच लेट गया, फिर अपना शरीर उसने गंदा कर लिया। तो होमे नाल फिर मनुख अपने किते कर्मा दी होमे कर करके अपने मन नू अपनी आत्मा नू गंदा कर रहा है।
ਮਹਿਲਾ ਚੌਥਾ ਸਲੋਕ 12 ਤੇ ਵਧੀਕ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਦਾ ਕਥਨ ਹੈ। ਮਨਮੁਖ ਹੁਕਮ ਨਾ ਬੁੱਝੇ ਬਪੜੀ, ਨਿਤ ਹੋਮੈ ਕਰਮ ਕਮਾਏ। ਵਰਤ ਨੇਮ ਸੁਚ ਸੰਜਮ ਪੂਜਾ, ਪਾਖੰਡ ਭਰਮ ਨਾ ਜਾਏ। ਇਹ ਜੀਵ ਰੂਪ ਇਸਤਰੀ ਆਪਣੇ ਮਨ ਦੇ ਪਿੱਛੇ ਭੱਜੀ ਫਿਰਦੀ, ਰੋਜ਼ ਹੀ ਇਹ ਹੋਮੇ ਦੇ ਅਧੀਨ ਹੀ ਸਾਰੇ ਕਰਮ ਕਰਦੀ ਹੈ। ਭਾਵੇਂ ਵਰਤ ਰੱਖੇ, ਭਾਵੇਂ ਨੇਮ ਹੋਵੇ, ਭਾਵੇਂ ਸੁੱਚ ਰੱਖੇ, ਸੰਜਮ ਕਰੇ, ਪੂਜਾ ਕਰੇ, ਇਹ ਪਖੰਡ ਬਣ ਜਾਂਦੇ ਆ। ਜਦੋਂ ਮਨ ਵਿੱਚ ਭਾਵਨਾ ਨਾ ਹੋਵੇ, ਬਾਹਰ ਮੁਖੀ ਕਰਮ ਕਾਂਡ ਪਖੰਡ ਬਣ ਜਾਂਦੇ ਆ। ਅੰਦਰੋਂ ਕੁਸੁੰਦ ਮਾਇਆ ਮੋਏ ਬੇਦੇ, ਅੰਦਰੋਂ ਤਾਂ ਮਨ ਸੰਭਲਿਆ ਨਹੀਂ, ਅੰਦਰ ਤਾਂ ਫਿਰ ਮੋਹ ਮਾਇਆ ਦੀ ਜਕੜ ਕਾਇਮ ਹੈ, ਪਕੜ ਕਾਇਮ ਹੈ। ਇਸੇ ਤਰ੍ਹਾਂ ਹੀ ਹੈ ਜਿਉਂ ਹਸਤੀ ਛਾਰ ਉਡਾਏ। ਜਿਹੜਾ ਹਾਥੀ ਇੱਕ ਪਾਸੇ ਨਹਾ ਕੇ ਆਇਆ, ਫਿਰ ਉਹ ਮਿੱਟੀ ਉਡਾਉਣ ਲੱਗ ਗਿਆ, ਆਪਣੇ ਸਰੀਰ ਨੂੰ ਵੀ ਗੰਦਾ ਕਰ ਲਿਆ, ਆਲਾ ਦੁਆਲਾ ਵਾਤਾਵਰਣ ਵੀ ਗੰਦਾ ਕਰ ਲਿਆ। ਤਾਂ ਅਸਲ ਜੋ ਉਦੇਸ਼ ਹੈ ਜੀਵਨ ਦਾ, ਧਰਮ ਦਾ, ਜਿਹਨੇ ਉਪਾਏ ਤਿਸੈ ਨਾ ਚੇਤੇ, ਬਿਨ ਚੇਤੇ ਕਿਉਂ ਸੁੱਖ ਪਾਏ। ਉਹ ਵਾਹਿਗੁਰੂ ਅਕਾਲ ਪੁਰਖ ਜਿਸਨੇ ਸਾਨੂੰ ਜੀਉ ਪ੍ਰਾਣ ਤਨ ਧਨ ਦੀਆ ਦੀਨੇ ਰਸ ਭੋਗ, ਜਿਸਨੇ ਸਾਰੀਆਂ ਬਖਸ਼ਾਂ ਕੀਤੀਆਂ ਮਾਲਕ ਨੇ, ਉਸਦੇ ਨਾਲ ਜੁੜੀਏ, ਉਸਨੂੰ ਯਾਦ ਕਰੀਏ। ਜੇ ਉਹਨੂੰ ਯਾਦ ਨਹੀਂ ਕਰਦੇ ਤਾਂ ਫਿਰ ਕਦੇ ਸੁੱਖਾਂ ਦੀ ਪ੍ਰਾਪਤੀ ਹੋ ਹੀ ਨਹੀਂ ਸਕਦੀ। ਸੋ ਮਨ ਕਰਕੇ ਫਿਰ ਹਮੇਸ਼ਾ ਹਉਮੈ ਹੰਕਾਰ ਦਾ ਕੰਡਾ ਚੁਭਦਾ ਹੀ ਰਹੇਗਾ। ਅਨਿਕ ਤਪੱਸਿਆ ਕਰੇ ਅਹੰਕਾਰੋ, ਨਰਕ ਸੁਰਗ ਫਿਰ ਫਿਰੇ ਅਵਤਾਰੋ। ਸਾਡੇ ਦੇਸ਼ ਵਿੱਚ, ਹਿੰਦੁਸਤਾਨ ਵਿੱਚ ਤਪੱਸਿਆ ਨੂੰ ਬੜਾ ਮਾਣ ਹੈ, ਬੜੀ ਇੱਜ਼ਤ ਹੈ, ਬੜੀ ਵਡਿਆਈ ਹੈ। ਬਹੁਤ ਸਾਰੇ ਸਾਧੂ ਸੰਤ ਮਹਾਤਮਾ ਉਹ ਤਪ ਕਰਦੇ ਹਨ ਅਤੇ ਜੰਗਲਾਂ ਪਹਾੜਾਂ ਵਿੱਚ ਗੁਫਾਵਾਂ ਵਿੱਚ ਬੈਠ ਕੇ ਤਪ ਸਾਧਦੇ ਹਨ, ਪਰ ਨਾਲ ਨਾਲ ਉਹਨਾਂ ਵਿੱਚ ਹੰਕਾਰ ਵੀ ਇਤਨਾ ਵਧਿਆ ਹੋਇਆ ਕਿ ਉਹ ਦੂਜੇ ਨੂੰ ਸਹੀ ਮੰਨਦੇ ਹੀ ਨਹੀਂ। ਗੁਰੂ ਨਾਨਕ ਪਾਤਸ਼ਾਹ ਦੀ ਯੋਗੀਆਂ ਸੰਨਿਆਸੀਆਂ ਨਾਲ ਕਿਤਨੀ ਵਾਰੀ ਗੋਸ਼ਟੀ ਹੋਈ ਹੈ, ਜਿਹੜੀਆਂ ਵਿਚਾਰਾਂ ਹੋਈਆਂ ਉਹਨਾਂ ਨੂੰ ਬਾਅਦ ਵਿੱਚ ਸਤਿਗੁਰਾਂ ਨੇ ਸਿੱਧ ਗੋਸ਼ਟ ਬਾਣੀ ਵਿੱਚ ਸੰਕਲਿਤ ਕਰ ਦਿੱਤਾ, ਇਕੱਠਾ ਕਰ ਦਿੱਤਾ। ਅਤੇ ਉਹਦੇ ਵਿੱਚ ਇਹੀ ਹੈ ਵੀ ਉਹ ਲੋਕ ਆਪਣਾ ਜੋ ਧਰਮ ਹੈ, ਆਪਣਾ ਜੋ ਮਤ ਹੈ, ਉਸਨੂੰ ਸ੍ਰੇਸ਼ਟ ਮੰਨਦੇ ਹਨ। ਅਤੇ ਗੁਰੂ ਬਾਬਾ ਜੀ ਨੂੰ ਵੀ ਕੋਸ਼ਿਸ਼ ਕਰਦੇ ਹਨ ਕਿ ਸਾਡੇ ਮਤ ਦਾ ਧਾਰਨੀ ਬਣ ਜਾਏ। ਉਹ ਇਤਨੇ ਵੱਡੇ ਤਪੱਸੀ ਹਨ, ਪਰ ਹੰਕਾਰ ਉਹਨਾਂ ਦਾ ਵੀ ਨਹੀਂ ਗਿਆ। ਇਹੋ ਜਿਹੇ ਮਨੁੱਖ ਫਿਰ ਅਖੀਰ ਨਰਕ ਸੁਰਗ ਫਿਰ ਫਿਰ ਅਵਤਾਰ, ਉਹ ਫਿਰ ਜਨਮਾਂ ਮਰਨਾਂ ਦੇ ਗੇੜੇ ਵਿੱਚ, ਨਰਕ ਸੁਰਗ ਦੇ ਗੇੜੇ ਵਿੱਚ ਪੈਂਦੇ ਹੀ ਰਹਿਣਗੇ। ਔਰ ਜ਼ਿੰਦਗੀ ਵਿੱਚ ਰਹਿੰਦਿਆਂ ਵੀ ਉਹਨਾਂ ਦੇ ਮਨ ਦੀ ਵਿਚਾਰ ਇਹੋ ਹੈ ਕਿ ਅਸੀਂ ਜੋ ਕਮਾਈਆਂ ਕਰ ਰਹੇ ਹਾਂ, ਤਪ ਕਰ ਰਹੇ ਹਾਂ, ਸਾਨੂੰ ਸਵਰਗਾਂ ਦੀ ਪ੍ਰਾਪਤੀ ਹੋਵੇ। ਪਰ ਬਾਣੀ ਦਾ ਵਿਚਾਰ, ਭਗਤੀ ਦਾ ਵਿਚਾਰ, ਨਾਮ ਸਿਮਰਨ ਦਾ ਵਿਚਾਰ ਕਿਸੇ ਪ੍ਰਾਪਤੀ ਦੇ ਉਦੇਸ਼ ਨਾਲ ਨਹੀਂ ਹੈ। ਕਬੀਰ ਜੀ ਕਹਿੰਦੇ ਹਨ, ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋਉ ਰਾਦੇ, ਹਮ ਕਾਹੂ ਕੀ ਕਾਂਠ ਨਾ ਕੱਢਤੇ ਆਪਣੇ ਗੁਰਪ੍ਰਸਾਦੇ। ਮੈਨੂੰ ਤਾਂ ਗੁਰੂ ਦੀ ਪ੍ਰਸਾਦ ਦੀ, ਗੁਰੂ ਦੀ ਬਖਸ਼ਿਸ਼ ਦੀ ਲੋੜ ਹੈ। ਮੈਨੂੰ ਕੋਈ ਨਰਕਾਂ ਦੇ ਨਰਕਾਂ ਦਾ ਡਰ ਨਹੀਂ ਅਤੇ ਸਵਰਗਾਂ ਦੀ ਲਾਲਚ ਕੋਈ ਨਹੀਂ। ਤਾਂ ਇਸ ਕਰਕੇ ਬਾਣੀ ਕਹਿੰਦੀ ਹੈ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਜੋ ਵਾਹਿਗੁਰੂ ਗੁਰੂ ਪਾਤਸ਼ਾਹ ਦੇ ਚਰਨਾਂ ਦੀ ਪ੍ਰੀਤ ਵਿੱਚ ਆਨੰਦ ਹੈ, ਬਸ ਉਹ ਚਾਹੀਦਾ। ਤੋ ਇਸ ਤਰ੍ਹਾਂ ਨਾਲ ਆਪਣੀ ਹਉਮੈ ਹੰਕਾਰ ਤਿਆਗ ਕੇ ਵਾਹਿਗੁਰੂ ਦੇ ਨਾਮ ਸਿਮਰਨ ਵਿੱਚ ਲੀਨ ਹੋ ਜਾਣਾ ਹੀ ਸੱਚਾ ਭਗਤੀ ਦਾ ਰਸਤਾ ਹੈ। ਤੋ ਭਾਵੇਂ ਕੋਈ ਤਪ ਪਿਆ ਕਰੇ, ਮਹਾਰਾਜ ਨੇ ਗੌੜੀ ਰਾਗ ਵਿੱਚ ਗੁਰੂ ਅਰਜਨ ਦੇਵ ਜੀ ਦਾ ਇਹ ਫੁਰਮਾਨ ਹੈ, ਹਰ ਬਿਨੇ ਅਵਰ ਕਿਰਿਆ ਬਿਰਥੇ, ਪਰਮੇਸ਼ੁਰ ਦੇ ਨਾਮ ਸਿਮਰਨ ਤੋਂ ਬਿਨਾਂ ਬਾਕੀ ਸਾਰੇ ਕਰਮ ਕਾਂਡ ਵਿਅਰਥ ਹਨ। ਜਪ ਤਪ ਸੰਜਮ ਕਰਮ ਕਮਾਣੇ, ਇਹ ਓਰੈ ਮੂਸੇ ਰਹਾਉ। ਜਿਤਨੇ ਵੀ ਮਨੁੱਖ ਕਰਮ ਕਾਂਡ ਕਰਦਾ ਪਿਆ, ਬੜੇ ਕਠਿਨ ਪ੍ਰਕਾਰ ਦੇ ਵੀ, ਜਪ ਤਪ ਸੰਜਮ, ਇਹ ਇਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਉਹ ਰਸਤੇ ਵਿੱਚ ਹੀ ਲੁੱਟਿਆ ਜਾਂਦਾ ਹੋਵੇ। ਕੋਈ ਮਨੁੱਖ ਪੂੰਜੀ ਇਕੱਠੀ ਕਰਕੇ ਬਾਹਰ ਪ੍ਰਦੇਸ਼ ਵਿੱਚ ਆਪਣੇ ਘਰ ਮੁੜਿਆ ਅਤੇ ਲੈ ਕੇ ਪੂੰਜੀ ਆ ਰਿਹਾ ਸੀ ਕਿ ਘਰ ਜਾ ਕੇ ਇਸ ਪੂੰਜੀ ਦਾ ਮੈਂ ਸੁੱਖ ਲਵਾਂਗਾ, ਉਹ ਰਸਤੇ 'ਚ ਡਾਕੂ ਪੈ ਕੇ ਲੁੱਟਿਆ ਗਿਆ। ਕੁਝ ਇੱਦਾਂ ਦੀ ਹਾਲਤ ਉਹਨਾਂ ਮਨੁੱਖਾਂ ਦੀ ਹੈ ਜਿਨ੍ਹਾਂ ਨੇ ਜਪ ਤਪ ਸੰਜਮ ਕਰਮ ਕਮਾਣੇ, ਉਹ ਰਸਤੇ 'ਚ ਲੁੱਟੇ ਗਏ, ਪਰਮੇਸ਼ੁਰ ਦੀ ਦਰਗਾਹ ਤੱਕ ਨਹੀਂ ਪਹੁੰਚ ਸਕਦੇ। ਵਰਤ ਨੇਮ ਸੰਜਮ ਮੈਂ ਰਹਿਤਾ, ਤਿਨ ਕਾਡ ਨਾ ਪਾਇਆ, ਆ ਗਿਆ ਚਲਣ ਔਰ ਹੈ ਭਾਈ, ਉਆਂ ਕਾਮ ਨਾ ਆਇਆ। ਇਹ ਜਿਤਨੇ ਵੀ ਜਪ ਤਪ ਸੰਜਮ ਨੇਮ ਵਰਤ, ਭਾਵੇਂ ਕਿਤਨਾ ਵੀ ਮਨੁੱਖ ਸਾਰੀ ਉਮਰ ਕਰਦਾ ਰਹੇ,
ਉਹਦੇ ਵਿੱਚੋਂ ਤਿਨਕਾ ਆਠ ਆਠ ਮੈਨੇ ਕੌਡੀ ਸਭ ਤੋਂ ਛੋਟਾ ਜਿਹੜਾ ਸਿੱਕਾ ਉਤਨਾ ਮੁੱਲ ਵੀ ਨਹੀਂ ਉਹਦਾ ਪੈਂਦਾ। ਉੱਥੇ ਤਾਂ ਹੋਰ ਹੀ ਗੱਲਾਂ ਹਨ ਪਰਮੇਸ਼ੁਰ ਦੀ ਭਗਤੀ ਭਾਵ ਦੀਆਂ ਪ੍ਰੇਮ ਦੀਆਂ ਜਿਹਨਾਂ ਕਰਕੇ ਉੱਥੇ ਮੁੱਲ ਪੈਂਦਾ। ਇਹ ਜਿਹੜੇ ਕਰਮ ਕਾਂਡ ਹਨ ਉੱਥੇ ਇਹਨਾਂ ਦਾ ਕੋਈ ਮੁੱਲ ਨਹੀਂ ਪੈਂਦਾ। ਸੋ ਇਸ ਕਰਕੇ ਇਸ ਗੱਲੋਂ ਸਾਨੂੰ ਪੂਰੀ ਪ੍ਰਤੀਤ ਚਾਹੀਦੀ ਹੈ, ਸਮਝ ਚਾਹੀਦੀ ਹੈ ਕਿ ਭਗਤੀ ਦਾ ਉਦੇਸ਼ ਕੀ ਹੈ। ਮੂਲ ਉਦੇਸ਼ ਹੈ ਕਿ ਆਪਣੀ ਹਉਮੈ ਨੂੰ ਅਸੀਂ ਖਤਮ ਕਰ ਲਈਏ। ਅਨਿਕ ਯਤਨ ਕਰੇ ਆਤਮ ਨਹੀਂ ਦਰਵੈ, ਹਰ ਦਰਗਹਿ ਕੋ ਕੈਸੇ ਗਵੈ। ਭਾਵੇਂ ਉੱਪਰੋਂ ਬੜਾ ਕਰਮ ਕਾਂਡੀ ਹੋ ਗਿਆ, ਬੜਾ ਜਪੀ ਤਪੀ ਹੋ ਗਿਆ, ਪਰ ਮਨ ਅੰਤਰ ਵਿੱਚ ਆਤਮਾ ਤੱਕ ਗੱਲ ਪਹੁੰਚੀ ਨਹੀਂ ਹੈ, ਬਾਹਰੋਂ ਬਾਹਰੋਂ ਹੀ ਸਭ ਕੁਝ ਹੋ ਰਿਹਾ। ਅਤੇ ਉਹ ਇਨਸਾਨ ਜਿਹੜਾ ਮਨ ਕਰਕੇ ਵਾਹਿਗੁਰੂ ਦੇ ਨਾਲ ਨਹੀਂ ਜੁੜਿਆ, ਕਿਉਂਕਿ ਜਿੱਥੇ ਤੱਕ ਸਾਨੂੰ ਆਪਣੀ ਸਰੀਰ ਵਿੱਚੋਂ ਜਿਹੜੀਆਂ ਵੀ ਕਿਰਿਆਵਾਂ ਹੁੰਦੀਆਂ ਹਨ ਉਹਨਾਂ ਤੋਂ ਸਮਝ ਆਉਂਦੀ ਹੈ ਕਿ ਇੱਕ ਮਨ ਹੈ ਸਾਡਾ, ਔਰ ਜਿਹੋ ਜਿਹਾ ਸਾਡਾ ਮਨ ਹੁੰਦਾ ਹੈ ਉਸੇ ਤਰ੍ਹਾਂ ਦਾ ਸਾਡਾ ਤਨ ਵੀ ਹੋ ਜਾਂਦਾ, ਉਸੇ ਤਰ੍ਹਾਂ ਦਾ ਸਾਡਾ ਜੀਵਨ ਵੀ ਹੋ ਜਾਂਦਾ। ਤੋ ਮਨ ਤੱਕ ਹਰੇਕ ਮਨੁੱਖ ਦੀ ਪਹੁੰਚ ਹੈ, ਜਿਹੜਾ ਮਨ ਹੈ ਸਾਡੇ ਜੀਵਨ ਦਾ ਆਧਾਰ ਹੈ, ਸਾਡੀ ਸੋਚ ਸਾਡੀ ਫੀਲਿੰਗ ਇਹ ਤੁਸੀਂ ਸਾਰੇ ਮਹਿਸੂਸ ਕਰ ਸਕਦੇ ਹਾਂ। ਤੋ ਉਹ ਅੰਦਰੋਂ ਮਨ ਵਿੱਚ ਕੋਈ ਗੱਲ ਗਈ ਨਹੀਂ, ਅਸੀਂ ਬਾਹਰੋਂ ਸਰੀਰ ਵਿੱਚ ਭਾਵੇਂ ਉਸਨੂੰ ਕਰ ਰਹੇ ਹਾਂ ਅਤੇ ਅੰਦਰੋਂ ਅਸਰ ਹੈ ਨਹੀਂ ਸਾਡਾ। ਜਿਸ ਤਰ੍ਹਾਂ ਬੱਚੇ ਹਨ ਕਲਾਸ ਵਿੱਚ ਪੜ੍ਹਨ ਜਾਂਦੇ ਹਨ, ਕਲਾਸ ਵਿੱਚ ਬੈਠੇ ਹੋਏ ਹਨ, ਮਾਸਟਰ ਦਾ ਡਰ ਹੈ, ਉਹ ਸਾਰਾ ਲੈਸਨ ਮਾਸਟਰ ਦੇ ਕਹਿਣ ਅਨੁਸਾਰ ਪੜ੍ਹ ਰਹੇ ਹਨ, ਪਰੋਂ ਪਰੋਂ ਤੋਤਾ ਰੱਟਣੀ। ਪਰ ਜਿਉਂ ਹੀ ਬਾਹਰ ਨਿਕਲੇ, ਉਹ ਬੱਚਿਆਂ ਦਾ ਸੁਭਾਅ ਹੈ ਸ਼ਰਾਰਤੀ, ਉਹ ਫਿਰ ਸ਼ਰਾਰਤਾਂ ਵਿੱਚ ਲੱਗ ਪਏ, ਇੱਲਤ ਕਰਨ ਲੱਗ ਗਏ। ਤੋ ਉਸੇ ਤਰ੍ਹਾਂ ਦਾ ਸਾਡਾ ਮਨ ਹੈ। ਕੁਝ ਅਸੀਂ ਕੁਝ ਸਮਾਂ ਸਾਡੀ ਕੋਈ ਜੀਵਨ ਦੀ ਚਾਲ ਇਹੋ ਜਿਹੀ ਚੱਲੀ ਬਣ ਗਈ ਵੀ ਇਹ ਹੁਣ ਅਸੀਂ ਗੁਰਦੁਆਰੇ ਆ ਗਏ, ਹੁਣ ਅਸੀਂ ਇੱਥੇ ਧਰਮੀ ਬਣ ਗਏ, ਪਰ ਇੱਥੇ ਅਸੀਂ ਕੋਈ ਐਸੀ ਗੱਲ ਨਹੀਂ ਕਰਨੀ। ਪਰ ਜਦੋਂ ਗੁਰੂ ਘਰ ਤੋਂ ਬਾਹਰ ਨਿਕਲੇ ਫਿਰ ਉਸੇ ਤਰ੍ਹਾਂ ਦਾ ਸੰਸਾਰ ਦੀ ਨਿੰਦਾ, ਚੁਗਲੀ, ਈਰਖਾ, ਸਾੜਾ, ਵੈਰ, ਵਿਰੋਧ, ਇਹਦਾ ਮਤਲਬ ਕੀ ਹੈ ਵੀ ਉਹ ਬਾਣੀ ਸਾਡੇ ਅੰਦਰ ਨਹੀਂ ਗਈ, ਉਹ ਇੱਕ ਤਰ੍ਹਾਂ ਦਾ ਕਰਮ ਕਾਂਡ ਹੀ ਅਸੀਂ ਪੂਰਾ ਕੀਤਾ। ਤੋ ਕਿਤਨੇ ਵੀ ਜਪ ਤਪ ਕਰਦੇ ਰਹੋ, ਜਦੋਂ ਤੱਕ ਮਨ ਅੰਦਰੋਂ ਭਿੱਜਦਾ ਨਹੀਂ ਬਾਹਰੋਂ ਕਰਨ ਦਾ ਕੋਈ ਫਾਇਦਾ ਨਹੀਂ। ਔਰ ਉਹ ਬਾਹਰਾਂ, ਕਿਉਂਕਿ ਮਨ ਔਰ ਮਨ ਦੇ ਅੱਗੇ ਫਿਰ ਆਤਮਾ, ਇਹ ਜਿਹੜੀ ਆਤਮਾ ਇਹ ਵੀ ਪਰਮਾਤਮਾ ਦਾ ਰੂਪ ਹੈ, ਪਰਮਾਤਮਾ ਦੀ ਅੰਸ਼ ਹੈ, ਔਰ ਅਖੀਰੇ ਆਤਮਾ ਹੀ ਪਰਮਾਤਮਾ ਵਾਲੇ ਪਾਸੇ ਜਾਏਗੀ, ਸਰੀਰ ਨਹੀਂ ਜਾਏਗਾ, ਸਰੀਰ ਤਾਂ ਇੱਥੇ ਹੀ ਰਹਿ ਜਾਏਗਾ। ਸੋ ਇਸ ਕਰਕੇ ਆਤਮ ਕਰਕੇ ਦਰਵਣਾ ਜ਼ਰੂਰੀ ਹੈ। ਗੌੜੀ ਰਾਗ ਵਿੱਚ ਰਵਿਦਾਸ ਜੀ ਦਾ ਇਸ ਪ੍ਰਥਾਏ ਬਹੁਤ ਸੁੰਦਰ ਸ਼ਬਦ ਆਇਆ, ਕਰਮ ਅਕਰਮ ਵਿਚਾਰੀਐ ਸੰਕਾ ਸੁਨ ਵੇਦ ਪੁਰਾਨ, ਸੰਕਾ ਸੰਸਾ ਸਦ ਹਿਰਦੈ ਬਸੈ ਕੌਣ ਹਿਰੈ ਅਭਿਮਾਨ। ਉੱਪਰੋਂ ਉੱਪਰੋਂ ਮਨੁੱਖ ਬੜੇ ਕਰਮ ਕਾਂਡੀ ਹਨ, ਬੜੀਆਂ ਵਿਚਾਰਾਂ ਵੀ ਕਰਮ ਅਕਰਮ ਦੀਆਂ ਕਰਦੇ ਹਨ ਕਿ ਕਿਹੜਾ ਕਰਮ ਕਰਨਾ ਚਾਹੀਦਾ, ਕਿਹੜਾ ਨਹੀਂ ਕਰਨਾ ਚਾਹੀਦਾ, ਅਤੇ ਫਿਰ ਆਪਣੇ ਮਨ ਵਿੱਚੋਂ ਸ਼ੰਕਾ ਜਿਹੜੀਆਂ ਉੱਠਦੀਆਂ ਹਨ ਉਹਨਾਂ ਬਾਰੇ ਵੀ ਵੇਦਾਂ ਦਾ ਗਿਆਨ ਪ੍ਰਾਪਤ ਕਰਦੇ ਹਨ, ਧਰਮ ਗ੍ਰੰਥਾਂ ਦਾ ਗਿਆਨ ਪ੍ਰਾਪਤ ਕਰਦੇ ਹਨ, ਪਰ ਫਿਰ ਵੀ ਸੰਸਾ ਸਦ ਹਿਰਦੈ ਬਸੈ, ਉਹ ਸੰਸਾ ਹਰ ਵੇਲੇ ਹਿਰਦੇ 'ਚ ਵਸੀ ਹੋਈ ਹੈ। ਕੌਣ ਹਿਰੈ ਅਭਿਮਾਨ, ਕਿਉਂਕਿ ਅਭਿਮਾਨ ਹੰਕਾਰ ਕਰਕੇ ਉਹ ਸੰਸਾ ਮਨ 'ਚੋਂ ਜਾਂਦੀ ਨਹੀਂ ਕਦੇ, ਪੂਰੀ ਤਰ੍ਹਾਂ ਮਨੁੱਖ ਆਪਣੇ ਆਪ ਨੂੰ ਕਦੇ ਸਮਰਪਿਤ ਕਰਦਾ ਹੀ ਨਹੀਂ ਪਰਮੇਸ਼ੁਰ ਦੇ। ਅਨਿਕ ਯਤਨ ਨਿਗ੍ਰਹਿ ਕੀਏ ਟਾਰੀ ਨਾ ਟਰੈ ਭ੍ਰਮ ਫਾਂਸ, ਪ੍ਰੇਮ ਭਗਤ ਨਹੀਂ ਉਪਜੈ ਤਾਤੇ ਰਵਿਦਾਸ ਉਦਾਸ। ਵੀ ਉੱਪਰੋਂ ਭਾਵੇਂ ਕਿਤਨੇ ਅਸੀਂ ਕਰਮ ਕਾਂਡੀ ਕਿਰਿਆਵਾਂ ਕਰ ਲਈਆਂ ਧਰਮ ਦੀਆਂ, ਉਹ ਜਿਹੜੀ ਭ੍ਰਮ ਦੀ ਫਾਂਸ ਹੈ ਉਹ ਨਹੀਂ ਟਲੀ, ਉਹ ਹਮੇਸ਼ਾ ਮਨ ਵਿੱਚ ਬਣੀ ਰਹੀ। ਕਿਉਂ ਬਣੀ ਰਹੀ? ਪ੍ਰੇਮ ਭਗਤ ਨਹੀਂ ਉਪਜੈ, ਸਾਡੇ ਅੰਦਰ ਵਿੱਚ ਕਦੇ ਪ੍ਰੇਮ ਭਗਤੀ ਪੈਦਾ ਹੋਈ ਨਹੀਂ, ਅਤੇ ਇਸੇ ਕਰਕੇ ਰਵਿਦਾਸ ਉਦਾਸ ਹੈ, ਭਾਵ ਅੰਦਰੋਂ ਮਨ ਪ੍ਰਸੰਨ ਨਹੀਂ ਹੋਇਆ, ਉੱਪਰੋਂ ਕਰਮ ਕਾਂਡਾਂ ਨਾਲ ਮਨ ਪ੍ਰਸੰਨ ਨਹੀਂ ਹੁੰਦਾ। ਸੋ ਅਸਲ ਹੈ ਪਰਮੇਸ਼ੁਰ ਦੇ ਅੰਦਰੋਂ ਨਾਮ ਸਿਮਰਨ ਦੁਆਰਾ ਮਨ ਨੂੰ ਪਤੀਜ ਜਾਣਾ, ਮਨ ਦਾ ਮਨ ਨੂੰ ਲਾਗ ਲੱਗ ਜਾਣੀ ਵਾਹਿਗੁਰੂ ਦੀ। ਇੱਕ ਹੋਰ ਸ਼ਬਦ ਆਇਆ ਭਗਤ ਰਵਿਦਾਸ ਜੀ ਦਾ ਕਿ ਮਨੁੱਖ ਜਿਹੜੇ ਹਨ ਉੱਪਰੋਂ ਉੱਪਰੋਂ ਉਹ ਪਾਠ ਵੀ ਕਰਦੇ ਹਨ, ਧਰਮ ਦੇ ਕਰਮ ਵੀ ਕਰਦੇ ਹਨ ਅਤੇ ਹੋਰ ਸਾਰੀ ਕਿਰਿਆਚਾਰ ਕਰਦੇ ਹਨ, ਪਰ ਫਿਰ ਵੀ ਮਨ ਅੰਦਰੋਂ ਭਿੱਜਦਾ ਨਹੀਂ। ਇਹ ਕੀ ਗੱਲ ਹੋਈ ਵੀ ਲੱਖਾਂ ਕਈ ਸਾਲ ਲਗਾਤਾਰ
ਆਪਾਂ ਧਰਮ ਦੇ ਕਰਮ ਕਰਦੇ ਰਹੇ, ਪਾਠ ਕਰਦੇ ਰਹੇ, ਨਿਤਨੇਮ ਕਰਦੇ ਰਹੇ, ਗੁਰੂ ਘਰ ਜਾਂਦੇ ਰਹੇ, ਪਰ ਮੰਦਰੋਂ ਅੰਦਰੋਂ ਕੋਰਾ ਹੀ ਕੋਰਾ ਰਹਿ ਗਿਆ। ਇਹ ਕਿਸ ਤਰ੍ਹਾਂ ਹੋਇਆ? ਤੋ ਬੜਾ ਸੋਹਣਾ ਜਿਹੜਾ ਹੈ ਇਸ ਸ਼ਬਦ ਵਿੱਚ ਰਵਿਦਾਸ ਜੀ ਨੇ ਜੋ ਗੱਲ ਸਪਸ਼ਟ ਕੀਤੀ ਹੈ, ਗੁੰਝਲ ਖੋਲ੍ਹੀ ਹੈ। ਆਪ ਜੀ ਕਹਿੰਦੇ ਹਨ, ਪੜ੍ਹੀਐ ਗੁਣੀਐ ਵੇਦ ਸਭ ਸੁਣੀਐ ਅਨੁਭਵ ਭਾਉ ਨੰਦ ਦਰਸੈ ਲੋਹਾ ਕੰਚਨ ਹਿਰਨ ਹੋਏ ਕੈਸੇ ਜੋ ਪਾਰਸੈ ਨਾ ਪਰਸੈ। ਅਸੀਂ ਪਾਠ ਵੀ ਕਰਦੇ ਹਾਂ ਔਰ ਪਾਠ ਦੀ ਜਿਸ ਤਰ੍ਹਾਂ ਹੁਣ ਵਿਚਾਰ ਚੱਲ ਰਹੀ ਹੈ, ਵਿਚਾਰਾਂ ਵੀ ਕਰਦੇ ਹਾਂ, ਨਾਮ ਵੀ ਸੁਣਦੇ ਹਾਂ, ਕੀਰਤਨ ਵੀ ਸੁਣਦੇ ਹਾਂ, ਪਰ ਪਤਾ ਨਹੀਂ ਕਿਉਂ ਅਨੁਭਵ ਭਾਉ ਨਾ ਦਰਸੈ। ਅੰਦਰੋਂ ਕੋਈ ਫਰਕ ਨਹੀਂ ਪੈਂਦਾ, ਅੰਦਰੋਂ ਕੋਈ ਅਨੁਭਵ ਨਹੀਂ ਹੁੰਦਾ, ਮਨ ਕੋਈ ਵਿੱਚੋਂ ਪ੍ਰਸੰਨ ਨਹੀਂ ਹੁੰਦਾ, ਮਨ ਨੂੰ ਤਸੱਲੀ ਨਹੀਂ ਹੁੰਦੀ, ਮਨ ਵਿੱਚ ਪ੍ਰਸੰਨਤਾ ਨਹੀਂ ਆਉਂਦੀ, ਸੰਤੋਖ ਨਹੀਂ ਆਉਂਦਾ। ਅਤੇ ਬੜਾ ਸੋਹਣਾ ਜਵਾਬ ਦਿੰਦੇ ਹਨ, ਲੋਹਾ ਕੰਚਨ ਹਿਰਨ ਹੋਏ ਕੈਸੇ ਜੋ ਪਾਰਸੈ ਨਾ ਪਰਸੈ। ਆਮ ਮਾਨਤਾ ਹੈ ਕਿ ਇੱਕ ਪਾਰਸ ਪੱਥਰ ਹੁੰਦਾ, ਉਸ ਪਾਰਸ ਪੱਥਰ ਨਾਲ ਜੇ ਆਪਾਂ 8 ਧਾਤਾਂ ਛੁਆ ਦੇਈਏ ਤਾਂ ਸੋਹਣਾ ਬਣ ਜਾਂਦੀਆਂ ਹਨ। ਲੋਹਾ, ਤਾਂਬਾ, ਪਿੱਤਲ ਇਤਿਆਦਿ 8 ਧਾਤਾਂ। ਤੋ ਕਹਿੰਦੇ ਹਨ ਵੀ ਅਸੀਂ ਉਹ ਪੱਥਰ ਲੈ ਆਏ, ਪੱਥਰ ਨੂੰ ਬੜੀ ਸੋਹਣੀ ਤਰ੍ਹਾਂ ਡੱਬੀ 'ਚ ਪਾ ਕੇ ਰੱਖ ਦਿੱਤਾ ਅਤੇ ਉਹ ਸਾਰੀਆਂ 8 ਧਾਤਾਂ ਉਹਦੇ ਆਲੇ ਦੁਆਲੇ ਰੱਖ ਦਿੱਤੀਆਂ। ਤਾਂ ਅਸੀਂ ਸੋਚਿਆ ਵੀ ਹੁਣੇ ਸੋਨਾ ਬਣ ਜਾਣਗੀਆਂ। ਕੁਝ ਸਮੇਂ ਬਾਅਦ ਦੇਖਿਆ ਫਿਰ ਲੋਹੇ ਦੀਆਂ ਲੋਹੇ ਹੀ ਸੀਗੀਆਂ। ਉਹ ਇੱਕ ਦਿਨ ਰੱਖੋ, 2 ਦਿਨ ਰੱਖੋ, 100 ਦਿਨ ਰੱਖੋ, ਸਾਲ ਰੱਖੋ, 10 ਸਾਲ ਰੱਖੋ, ਸਾਰੀ ਉਮਰ ਰੱਖੀ ਰੱਖੋ, ਉਹ ਸੋਨਾ ਨਹੀਂ ਬਣਨਗੀਆਂ। ਕਿਉਂ ਨਹੀਂ ਬਣਨਗੀਆਂ? ਲੋਹਾ ਕੰਚਨ ਹਿਰਨ ਹੋਏ ਕੈਸੇ ਜੋ ਪਾਰਸੈ ਨਾ ਪਰਸੈ। ਲੋਹਾ ਜਿਹੜਾ ਉਹ ਕੰਚਨ ਕਿਵੇਂ ਬਣ ਸਕਦਾ ਜਦੋਂ ਤੱਕ ਪਾਰਸ ਨਾਲ ਛੂਏਗਾ ਨਹੀਂ, ਟੱਚ ਨਹੀਂ ਕਰੇਗਾ? ਬਸ ਇਹੀ ਗੱਲ ਹੈ ਕਿ ਸਾਡਾ ਮਨ ਗੁਰੂ ਦੇ ਸ਼ਬਦ ਨਾਲ ਛੂੰਹਦਾ ਹੀ ਨਹੀਂ ਹੈ, ਉੱਪਰੋਂ ਉੱਪਰੋਂ ਲੰਘ ਜਾਂਦਾ। ਇਹ ਕਹਾਣੀ ਆਉਂਦੀ ਹੈ ਕਿ ਕੋਈ ਅਮਲੀ ਸੀਗੇ ਅਤੇ ਉਹਨਾਂ ਨੇ ਕਿਤੇ ਇਕੱਠੇ ਬਹਿ ਕੇ ਸਮੁੰਦਰ ਦੇ ਕਿਨਾਰੇ ਸ਼ਰਾਬ ਪੀਤੀ, ਹਵਾ ਚੱਲ ਰਹੀ ਸੀ ਠੰਡੀ ਠੰਡੀ, ਉਹਨਾਂ ਦੀ ਸ਼ਰਾਬ ਬੜੀ ਖਿੜ ਗਈ, ਨਸ਼ਾ ਖਿੜ ਗਿਆ। ਉੱਥੇ ਕਿਸ਼ਤੀ ਬੱਧੀ ਹੋਈ ਸੀ, ਉਹਨਾਂ ਕਿਹਾ ਚਲੋ ਅੱਜ ਕਿਸ਼ਤੀ ਨੌਕਾ ਵਿਹਾਰ ਕਰਦੇ ਹਾਂ, ਕਿਸ਼ਤੀ ਵਿੱਚ ਘੁੰਮਦੇ ਹਾਂ। ਉਹ ਸਾਰੇ ਕਿਸ਼ਤੀ 'ਚ ਬੈਠ ਗਏ ਅਤੇ ਚੱਪੂ ਚਲਾਉਣ ਲੱਗ ਗਏ। ਰਾਤ ਸੀਗੀ ਅਤੇ ਚੱਪੂ ਮਾਰਦੇ ਸੀਗੇ, ਸਾਰੀ ਰਾਤ ਚੱਪੂ ਮਾਰਦੇ ਰਹੇ। ਜਦੋਂ ਸਵੇਰ ਥੋੜ੍ਹੀ ਥੋੜ੍ਹੀ ਪੂਰਬ ਵਿੱਚ ਲਾਲੀ ਆਈ ਤਾਂ ਉਹਨਾਂ ਸੋਚਿਆ ਹੁਣ ਸਵੇਰ ਹੋ ਚੱਲੀ ਹੈ, ਚਲੋ ਹੁਣ ਵਾਪਸ ਮੁੜੀਏ। ਅਤੇ ਜਦੋਂ ਥੋੜ੍ਹਾ ਜਿਹਾ ਚਾਨਣ ਹੋਇਆ, ਦੇਖਿਆ ਵੀ ਉਹ ਕਿਨਾਰੇ 'ਤੇ ਹੀ ਖੜ੍ਹੇ ਹਾਂ, ਆਪਾਂ ਕਿਤੇ ਗਏ ਹੀ ਨਹੀਂ, ਸਾਰੀ ਰਾਤ ਚੱਪੂ ਮਾਰਦੇ ਰਹੇ, ਫਿਰ ਕਿਤੇ ਨਹੀਂ ਗਏ। ਹੈਰਾਨ ਹੋ ਗਏ ਵੀ ਕਿਉਂ ਨਹੀਂ ਗਏ, ਆਪਾਂ ਸਾਰੀ ਰਾਤ ਚੱਪੂ ਮਾਰਦੇ ਰਹੇ, ਉੱਥੇ ਦੇ ਉੱਥੇ ਹੀ ਖੜ੍ਹੇ ਹਾਂ। ਅਤੇ ਇੱਕ ਬੰਦੇ ਦੀ ਹੋਸ਼ ਖੁੱਲ੍ਹੀ ਥੋੜ੍ਹੀ ਜਿਹੀ, ਜਾਗ ਆਈ ਉਹਨੂੰ, ਤਾਂ ਦੇਖਦਾ ਵੀ ਉਹ ਰੱਸਾ ਤਾਂ ਖੋਲ੍ਹਿਆ ਹੀ ਨਹੀਂ, ਜਿਹੜਾ ਰੱਸਾ ਬਣਿਆ ਹੋਇਆ ਸੀ ਕਿਸ਼ਤੀ ਦਾ ਕੰਢੇ ਨਾਲ, ਉਹ ਖੋਲ੍ਹਿਆ ਹੀ ਨਹੀਂ। ਉਹੀ ਗੱਲ ਸਾਡੀ ਹੈ ਕਿ ਸਾਰੀ ਉਮਰ ਅਸੀਂ ਗੁਰੂ ਘਰ ਵੀ ਜਾਂਦੇ ਹਾਂ, ਪਾਠ ਵੀ ਕਰਦੇ ਹਾਂ, ਕੀਰਤਨ ਕਰਦੇ ਵੀ ਹਾਂ, ਸੁਣਦੇ ਵੀ ਹਾਂ, ਮੇਰੇ ਵਰਗੇ ਸ਼ਬਦ ਵਿਚਾਰਾਂ ਵੀ ਕਰਦੇ ਨੇ, ਲੈਕਚਰ ਝਾੜਦੇ ਨੇ ਲੋਕਾਂ ਲਈ, ਪਰ ਆਪਣਾ ਅੰਦਰੋਂ ਮਨ ਹੋਮੇ ਨਾਲੋਂ, ਹੋਮੇ ਦੇ ਕਿਲੇ ਨਾਲੋਂ ਆਪਣੇ ਮਨ ਦਾ ਰੱਸਾ ਖੋਲ੍ਹਿਆ ਹੀ ਨਹੀਂ। ਬਸ ਇਹੀ ਗੱਲ ਹੈ, ਗੁਰੂ ਬਖਸ਼ਿਸ਼ ਕਰੇ ਇਹ ਹੋਮੇ ਮੁੱਕ ਜਾਏ ਤਾਂ ਸਾਰੇ ਕਾਰਜ ਆਪੇ ਸਵਾਰੇ ਜਾਣਗੇ। ਆਪਸ ਕੋ ਜੋ ਭਲਾ ਕਹਾਵੇ ਤਿਸੈ ਭਲਾਈ ਨਿਕਟ ਨਾ ਆਵੇ। ਫਿਰ ਥੋੜ੍ਹਾ ਜਿਹਾ ਵੀ ਚੰਗਾ ਕੰਮ ਕਰਕੇ ਅਸੀਂ ਚਾਹੁੰਦੇ ਹਾਂ ਵੀ 10 ਬੰਦੇ ਸਾਡੀਆਂ ਵਡਿਆਈਆਂ ਕਰਨ, ਸਾਨੂੰ ਵਾਹ ਵਾਹ ਕਹਿਣ ਅਤੇ ਸਾਨੂੰ ਲੋਕ ਭਲਾ ਕਰਕੇ ਮੰਨਣ, ਪਰ ਇਹ ਵੀ ਇੱਕ ਬੜੀ ਰੋਗੀ ਪ੍ਰਵਿਰਤੀ ਹੈ। ਕਿਉਂਕਿ ਜਿਹੜੀ ਸੱਚਾਈ ਹੈ, ਜਿਹੜੀ ਨੇਕੀ ਹੈ, ਜਿਹੜਾ ਧਰਮ ਹੈ, ਉਹ ਹਰ ਜ਼ਰੂਰੀ ਨਹੀਂ ਕਿ ਸਾਰਿਆਂ ਨੂੰ ਪ੍ਰਭਾਵਿਤ ਕਰੇ। ਇਹ ਮਹਾਂਪੁਰਸ਼ਾਂ ਦਾ, ਸਤਿਗੁਰਾਂ ਦਾ ਜੀਵਨ ਵਾਚੀ ਦਾ ਹੈ ਕਿ ਉਹਨਾਂ ਨੂੰ, ਬਲਕਿ ਲੋਕਾਂ ਨੇ ਉਹਨਾਂ ਦਾ ਵਿਰੋਧ ਕੀਤਾ। ਗੁਰੂ ਨਾਨਕ ਪਾਤਸ਼ਾਹ ਨੂੰ ਜਦੋਂ ਵਾਹਿਗੁਰੂ ਅਕਾਲ ਪੁਰਖ ਨੇ ਆਪਣਾ ਆਤਮਕ ਫਰਮਾਨ ਦਿੱਤਾ, ਉਹਨਾਂ ਨੂੰ ਜਗਤ ਗੁਰੂ ਦੀ ਪਦਵੀ ਦਿੱਤੀ, ਔਰ ਜਦੋਂ ਪ੍ਰਗਟ ਹੋਏ ਤਾਂ ਉਹਨਾਂ ਨੇ ਜੋ ਗੱਲ ਕੀਤੀ, ਨਾ ਕੋਈ ਹਿੰਦੂ ਨਾ ਮੁਸਲਮਾਨ, ਅਤੇ ਸਾਰਿਆਂ ਨੇ ਉਹਨਾਂ ਦੀ ਗੱਲ ਨੂੰ ਨਹੀਂ ਸਮਝਿਆ, ਬਲਕਿ ਕਹਿੰਦੇ ਹਨ, ਸਾਖੀਆਂ ਆਈਆਂ ਕਿ ਕੁਝ ਲੋਕ ਇੱਕ ਮੁੱਲਾ ਨੂੰ ਲੈ ਆਏ ਵੀ ਇਸ ਨਾਨਕ ਦੇਵ ਜੀ ਨੂੰ ਕਿਤੇ ਭੂਤ ਚਮੜ ਗਿਆ, ਇਹਦਾ ਭੂਤ ਉਤਾਰੋ। ਗੁਰੂ ਮਹਾਰਾਜ ਹੱਸ ਪਏ, ਬਾਣੀ ਉਚਾਰਨ ਹੋਈ, ਕੋਈ ਆਖੇ ਪੂਤਨਾ ਕੋਈ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ, ਪਿਆ ਦੀਵਾਨਾ ਸਾਹਕਾ ਨਾਨਕ ਬਹੁਰਾਨਾ, ਹੋ ਹਰ ਬਿਨ ਅਵਰ ਨਾ ਜਾਣਾ। ਵੀ ਮੈਨੂੰ ਲੋਕ ਕੋਈ ਭੂਤਨਾ ਕਹਿੰਦਾ, ਕੋਈ ਬਿਤਾਲਾ ਕਹਿੰਦਾ,
कोई आदमी भी कह लैंदा विचों विचों, पर मैं अपने मालक दा दीवाना हाँ, मैं दीवाना हो गया अपने परमेश्वर दा। तो वही दीवाना होने की लोड़ है। संसार दीआं अकलां, संसार दा माण, यह भी मनुख दे काम नहीं आउंदा, चतुराई सियाणपां किते काम ना आई है। सो भला कहाणा भी कोई वड्डी गल नहीं है। भाई साहब भाई आनंद लाल जी गुरु के दरबारी कवि गुरु तरों वरसाए होए, उन्हां दीआं जिहड़ियां फारसी कविता है गज़लां हन रुबाइयां हन, उन्हां विच वी इस नाम की बड़ी सुंदर व्याख्या की हुई है। एक अपनी कविता विच फरमाउंदे हन, खुद परस्ती खतरहे नापाक हो, आके जां करदा बमुश्ते खाक हो। भई मनुख जिहड़ा भी धर्म दे काम करदा है उहदे विच अगर हंकार करदा है तां फिर अपने आप दा हंकार, अपने जीवन दा हंकार। उह कहिंदे है खाक दी मुट्ठी तों मालक ने तैनू सिरज बनाया, किस गल ते तूं माण करें दस की है तेरी पाया। भी कड़ी गल ते माण करदा, तैनू तां खाक दी मुट्ठी तों उस परमेश्वर ने बनाया। खुद परस्ती कार नादाम द है, हक परस्ती जाद इमाम द है। तो अपना हंकार जड़ा है, अपने आप नू वड्डा मनना है मूर्ख दा कम, निरंकार दी वड्याई यो सच्चा धर्म। तो इस तरह नाल आपस को जो भला कहावै तिस है भलाई निकट ना आवै। आखिरी तुक विच हरेक पद दे महाराज सानू सही रस्ता दिखा रहे हन। सर्व कीरें जाका मन होए, कौ नानक ताकि निर्मल सोए। होए सबन की रेणका तो आओ हमारे पास, ये मंत्र है, ये रस्ता है। तो अपना मन जड़ा है सारा चंगा काम करदिया होया भी मन विच निर्माणता होवे, और हरेक कारज परमेश्वर की बख्शिश करके असी समझिए कि उसकी दात है, उसकी बख्शिश है सानू चंगे काम करन दी, सानू सेवा करन दी जो समर्था उसे ने बख्शी है। तो जे कोई इस तरह का जीवन बना लवे, सारयां दे चरणों की तूड़ अपने आप नू बना लवे, तो वह परमेश्वर की दरगाह विच प्रवान है। भाई साहब भाई गुरदास जी अपनी बारहवीं वार की तीजी पौड़ी फरमाते हैं कि किस तरह परमेश्वर के गुरु के द्वारे ते प्रवान होया जा सकता, वो रस्ता दिखा रहे हैं भाई साहब। सतगुरु भाई साहब फरमाते हैं, हो ते सविटों वारिया होंदे तान जो होए निताणा, हो तिस विटों वारिया होंदे माण जो रहै निमाणा, हो तिस विटों वारिया छोट सियाणप होए इयाणा, हो तिस विटों वारिया खसमै दा जिस भावै पाणा, दीन दुनी दरगह परवाणा। इहो जिहा मनुख जो किसी भी अपने चंगे कर्म का भी माण नहीं करता, वह भी परमेश्वर की दरगाह विच प्रवान हुंदा। तो आओ सारे ही पद की सरल विचार अंग्रेजी विच करिए, इफ समवन डज मिलियंस ऑफ गुड डीड्स वाइल एक्टिंग इन ईगो, ही शैल इनकर ओनली ट्रबल, ऑल दिस इज इन वेन। इफ समवन परफॉर्म ग्रेट पिनेंसेस वाइल एक्टिंग इन सेल्फनेस एंड कंसीट, ही शैल बी री इनकारनेटेड इन टू हैवन and hell over and over again. He makes all sorts of efforts, but his soul is still not softened. How can he go to the court of the Lord? One who calls himself good, goodness shall not draw near him. One whose mind is the dust of all, says Nanak, his reputation is spotlessly pure. Vaheguru Ji Ka Khalsa, Vaheguru Ji Ki